ਹੋ ਗਏ ਨਾ ਤੁਸੀਂ ਵੀ ਇਸ ਬੱਚੇ ਦੇ ਫੈਨ। ਜੇ ਇਸ ਬੱਚੇ ਲਈ ਇਹ ਕਹਿ ਲਈਏ ਕਿ ਜਿੰਨਾ ਨਿੱਕਾ ਉਨਾ ਤਿੱਖਾ ਤਾਂ ਕੋਈ ਝੂਠ ਨਹੀਂ। 13 ਸਾਲਾਂ ਦਾ ਫਿਰੋਜ਼ਪੁਰ ਦਾ ਰਹਿਣ ਵਾਲਾ ਸਤੀਸ਼ ਸਾਬਰੀ ਹੁਣ ਤੱਕ ਵੱਡੀਆਂ ਵੱਡੀਆਂ ਸਟੇਜਾਂ ਤੇ ਗਾ ਕੇ ਵਾਹਵਾਹੀ ਖੱਟ ਚੁੱਕਿਆ। ਜਦੋਂ ਸਤੀਸ਼ ਸੁਰ ਲਾਉਂਦਾ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਸਭ ਨੂੰ ਕੀਲ ਕੇ ਬਿਠਾਇਆ ਹੋਵੇ। ਭਾਵੇਂ ਸਤੀਸ਼ ਸਰੀਰਕ ਬਣਤਰ ਪੱਖੋਂ ਪਿੱਛੇ ਰਹਿ ਗਿਆ, ਪਰ ਫਿਰ ਵੀ ਉਸਦੇ ਪਿਤਾ ਨੂੰ ਕੋਈ ਗਿਲਾ ਨਹੀਂ। ਇਹ ਜੀ ਬੱਚਾ ਹਾਲੇ ਸਿੱਖ ਰਿਹਾ, ਤਕਰੀਬਨ ਕੋਈ ਸਾਲ 6 ਮਹੀਨੇ ਹੋਇਆ, ਔਰ ਮੇਰੇ ਨਾਲ ਹੀ ਪ੍ਰੋਗਰਾਮਾਂ 'ਤੇ ਜਾਂਦਾ। ਥੋੜ੍ਹਾ ਬਹੁਤਾ ਇਹਦਾ ਵੀ ਮੈਂ ਟਾਈਮ ਲਵਾ ਦਿੰਦਾ, ਇੱਕ ਦੋ ਗਾਣੇ ਦਾ। ਠੀਕ ਹੈ ਜੀ। ਅਤੇ ਜਿਵੇਂ ਕਿ ਸਾਰੇ ਦੀ ਉਮਰ ਹੈ ਮੁੰਡੇ ਦੀ, ਅਤੇ ਹਾਈਟ ਹੈ, ਜਿਵੇਂ ਛੋਟੀ ਉਮਰੇ ਵੱਡੀਆਂ ਬੁਲੰਦੀਆਂ ਛੂਹਣ ਦੀ ਕੋਸ਼ਿਸ਼ ਕਰ ਰਿਹਾ, ਅਤੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਸਰ? ਜੀ ਬਹੁਤ ਅੱਛਾ ਲੱਗ ਰਿਹਾ ਹੈ। ਇਹ ਜਿੰਨੀ ਵੀ ਜਿਹੜੇ ਪਿਆਰ ਭਰੇ ਜਿਹੜੇ ਸਰੋਤੇ ਹੈ ਸਾਡੇ, ਅੱਛੇ ਪਿਆਰ ਦੇਣ ਵਾਲੇ ਔਰ ਮੁਹੱਬਤ ਬਖਸ਼ਣ ਵਾਲੇ ਹੈ, ਇਹਨਾਂ ਦੀ ਬਦੌਲਤ ਬੜੀ ਖੁਸ਼ੀ ਵੀ ਹੋ ਰਹੀ ਔਰ ਅੱਛਾ ਲੱਗ ਰਿਹਾ ਹੈ। ਔਰ ਗੱਲ ਕਰੀਏ ਹਾਈਟ ਦੀ, ਹਾਈਟ ਜਿਹੜੀ ਛੋਟੀ ਹੈ ਦੀ, ਇਹ ਕੁਦਰਤ ਵੱਲੋਂ ਹੀ ਹੈ, ਕੁਦਰਤ ਵੱਲੋਂ ਹੀ ਹੈ, ਔਰ ਬਾਕੀ ਮੈਨੂੰ ਕੋਈ ਗਿਲਾ ਨਹੀਂ ਹੈ। ਔਰ ਜੇ ਮਾਲਕ ਨੇ ਇਹਨੂੰ ਹਾਈਟ ਛੋਟੀ ਦਿੱਤੀ ਹੈ ਅਤੇ ਪਰਮਾਤਮਾ ਇਹਦੇ 'ਚ ਐਸਾ ਗੁਣ ਪਾ ਦਿੱਤਾ ਹੈ ਇਹ, ਜਿਹਦੇ ਨਾਲ ਸਾਨੂੰ ਵੀ ਨਹੀਂ ਕੋਈ ਮਹਿਸੂਸ ਹੁੰਦਾ ਵੀ ਇਹਦੀ ਕੋਈ ਹਾਈਟ ਛੋਟੀ ਰਹਿ ਗਈ ਹੈ, ਔਰ ਜਾਂ ਕੋਈ ਸਾਨੂੰ ਕੋਈ ਕਿਸੇ ਗੱਲੋਂ ਤਕਲੀਫ ਹੁੰਦੀ ਹੈ, ਔਰ ਨਾ ਹੀ ਇਹਨੂੰ ਕੋਈ ਪ੍ਰੋਬਲਮ ਹੈ, ਕੋਈ ਬਿਮਾਰੀ ਵਗੈਰਾ ਕੁਝ ਵੀ ਨਹੀਂ ਹੈ। ਇਹ ਬਸ ਇਹ ਪਰਮਾਤਮਾ ਵੱਲੋਂ ਹੀ ਹੈ, ਹਾਈਟ ਛੋਟੀ ਹੈ, ਔਰ ਮੈਂ ਫਿਰ ਵੀ ਮਾਲਕ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਮੇਰਾ ਬੇਟਾ ਇਹ ਮੇਰੇ ਘਰੇ ਹੋਇਆ, ਬਹੁਤ ਖੁਸ਼ੀ ਹੋਈ। ਜਦੋਂ ਸਤੀਸ਼ ਤੋਂ ਉਸਦੇ ਗਾਉਣ ਵਾਲੇ ਸ਼ੌਕ ਬਾਰੇ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਕਿਸ ਤਰ੍ਹਾਂ ਉਸਨੂੰ ਗਾਉਣ ਦੀ ਚੇਟਕ ਲੱਗੀ। ਮੇਰਾ ਨਾਮ ਸਤੀਸ਼ ਕੁਮਾਰ। ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਬੇਟਾ ਤੁਹਾਨੂੰ ਗਾਉਂਦੇ ਨੂੰ? ਮੇਰਾ ਪਾਪਾ ਗਾਉਂਦਾ ਤੇ ਮੇਰਾ ਪਾਪਾ ਪ੍ਰੋਗਰਾਮ ਤੇ ਜਾਂਦੇ ਸੀਗੇ। ਅੱਛਾ, ਮੈਨੂੰ ਵੀ ਸ਼ੌਕ ਪੈ ਗਿਆ ਮਾੜਾ ਮੋਟਾ, ਫਿਰ ਮੈਂ ਵੀ ਇੱਕ ਦੋ ਹਾਜ਼ਰੀ ਲਾਉਂਦਾ ਸੀਗਾ। ਠੀਕ ਹੈ, ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਗਾਉਂਦੇ ਨੂੰ? ਮੈਨੂੰ ਟਾਈਮ ਥੋੜ੍ਹਾ ਹੀ ਹੋਇਆ ਜੀ। ਬਿਊਰੋ ਰਿਪੋਰਟ, ਵਿਜ਼ਨ ਪੰਜਾਬ ਟੀਵੀ। ਫੋਰ ਮੋਰ ਨਿਊਜ਼ ਅਪਡੇਟਸ ਐਂਡ ਐਂਟਰਟੇਨਮੈਂਟ ਵੀਡੀਓਜ਼, ਪਲੀਜ਼ ਸਬਸਕ੍ਰਾਈਬ ਆਰ ਚੈਨਲ। ਫੋਰ ਆਲ ਲੇਟੈਸਟ ਨੋਟੀਫਿਕੇਸ਼ਨ, ਡੋਂਟ ਫੋਰਗੇਟ ਟੂ ਪ੍ਰੈਸ ਦ ਬੈਲ ਆਈਕਨ।